ਜਿਹੜੀ ਆ ਨਾ ਉਹ ਕਦੇ ਵੀ ਸੂਬੇ ਨੂੰ ਦੇਸ਼ ਨੂੰ ਅੱਗੇ ਨਹੀਂ ਲੈ ਕੇ ਜਾ ਸਕਦੀ ਇਹ ਬਦਲਾਖੋਰੂ ਰਾਜਨੀਤੀ ਜਿਹੜੀ ਆ ਇਹ ਕੈਪਟਨ ਸਾਹਿਬ ਨੂੰ ਬੰਦ ਕਰਨੀ ਚਾਹੀਦੀ ਆ ਆਪਣੇ ਅਫਸਰਾਂ ਤੇ ਲਗਾਮ ਕੱਸਣੀ ਚਾਹੀਦੀ ਆ ਆਪਣੇ ਗੁੰਡਿਆਂ ਤੇ ਲਗਾਮ ਕੱਸਣੀ ਚਾਹੀਦੀ ਆ ਤਾਂ ਕਿ ਸੂਬਾ ਜਿਹੜਾ ਉਹ ਤਰੱਕੀ ਕਰ ਸਕੇ ਪੁਲਿਸ ਦੀ ਹਾਜ਼ਰੀ ਦੇ ਵਿੱਚ ਜਿੱਥੇ ਪੁਲਿਸ ਜਿਹੜੀ ਹੈਗੀ ਐਸ ਐਚ ਓ ਮੌਕੇ ਤੇ ਆ ਉਹਦੇ ਮੁਲਾਜ਼ਮ ਮੌਕੇ ਤੇ ਆ ਆਉਂਦਿਆਂ ਹੀ ਉਹਨਾਂ ਨੇ ਸਾਡੇ ਸਾਥੀਆਂ ਨੂੰ ਧੱਕੇ ਮਾਰਨੇ ਸ਼ੁਰੂ ਕਰ ਦਿੱਤੇ ਸਾਡੇ ਸਾਥੀਆਂ ਨਾਲ ਮਾਰਕੁੱਟ ਕੀਤੀ ਔਰ ਸਾਡੇ ਸਾਥੀ ਸਨੀ ਕੈਂਤ ਔਰ ਉਹਦੇ ਨਾਲ ਹੋਰ ਸਾਥੀਆਂ ਦੀ ਪਗੜੀ ਜਿਹੜੀ ਆ ਉਤਾਰ ਦਿੱਤੀ ਔਰ ਨਾਲ ਉਹਦੇ 188 ਲਗਾ ਕੇ ਸਾਡੇ ਸਾਥੀਆਂ ਦੇ ਉੱਤੇ ਪਰਚਾ ਦਿੱਤਾ ਵੀ ਇਹਨਾਂ ਨੇ ਜਿਹੜਾ ਲੋਕਡਾਊਨ ਦੀ ਉਲੰਘਣਾ ਕੀਤੀ ਆ ਔਰ ਇਹਨਾਂ ਨੇ ਕੋਈ ਭੱਦੀ ਸ਼ਬਦਾਵਲੀ ਵਰਤੀ ਹੈ ਇਹ ਜਿਹੜਾ ਪਰਚਾ ਆ ਉਹ ਸਨੀ ਕੈਂਤ ਔਰ ਸਾਡੇ ਬਾਕੀ ਸਾਥੀਆਂ ਦੇ ਚੌਂ ਦੇ ਉੱਤੇ ਉਹ ਪਰਚਾ ਦਿੱਤਾ ਪੰਜਾਬ ਪੁਲਿਸ ਮੁੱਦਾਬਾਦ ਮੁੱਦਾਬਾਦ मैंबर पार्लीमेंट रवनीत सिंह बिट्टू की कोठी के बाहर कांग्रेसी वर्करां वल्लों लोक इंसाफ पार्टी के आगुआं की पग्गां उतारन के रोस विच पूरे पंजाब विच रवनीत बिट्टू खिलाफ प्रदर्शन किया गया और बिट्टू के पुतले साड़े गए। शहर के हस्पतालों विच वेंटीलेटर की कमी करके बिट्टू की कोठी के बाहर प्रदर्शन करन गए लोक इंसाफ पार्टी के आगू सनी कैंत अते उन्हां दे साथियों की कांग्रेसी वर्करां वल्लों कुटमार की गई और शरेआम पग्गां उतारियां गईं। पग्गां दी होई बेअदबी कारण श्रोमणी अकाली दल अते होर पार्टियां वल्लों भी सख्त शब्दां विच निखेपी की गई। इत्थों तक कि बहुत सारे कांग्रेसी आगुआं वल्लों भी पार्टीबाजी तो उपर उठ के इस घटना की निंदा की गई, पर इस मामले विच रवनीत बिट्टू ने अजे तक चुप्पी धारी हुई है। लुधियाणा, पटियाला, फगवाड़ा, समराला अते होर कई शहरां विच लोक इंसाफ पार्टी के आगुआं वल्लों रवनीत बिट्टू के पुतले फूक के प्रदर्शन किया गया और ऐलान किया गया कि कांग्रेसी वर्करां विरुद्ध कार्रवाई लई ओ मंगलवार को पुलिस कमिश्नर के दफ्तर का घिराओ करनगे। असी सारे जिहड़े साडे जिम्मेवार लोक इंसाफ पार्टी के साथी इकट्ठे होए हैं और इशू जिहड़ा हैगा लुधियाणा दे विच तुसी देखिया होना बई परसों साडे साथी सनी कैंत जी जिहड़े अपने चार साथियों के नाल उत्थों दे मैंबर ऑफ पार्लीमेंट रवनीत बिट्टू उन्हूं वेंटीलेटर वास्ते डोनेशन देने वास्ते गए सी और उहदा कारण की सी? उहदा कारण यह सी कि लुधियाणे दे विच जिहड़ा करोना दे केस है वह बहुत ज़्यादा वध रहे हैं और उहदे उत्थे डैथ रेट भी बहुत ज़्यादा वध रही हैं और जिहड़ा करोना का इलाज है जदों बंदे नूं साह लैण च तकलीफ हुंदी है तां उह इलाज जिहड़ा वेंटीलेटर दे सहारे हुंदा और लुधियाणा सिविल होस्पिटल दे विच वेंटीलेटर की सहूलत जिहड़ी आ ना होण करके उन्हां साडे साथियों ने लोगों के कोलों चंदा इकट्ठा किया और वो चंदा इकट्ठा करके जदों उत्थों के मैंबर ऑफ पार्लीमेंट जिन्हों की जिम्मेवारी बनती है कि लोगों की जान माल की रक्षा करनी उन्होंने वो चंदा देन वास्ते गए सी कि भाई आ चंदा असी इकट्ठा किया और इस तो बाद जो कुछ भी बिच पएगा तुसी अपने एम पी लैंड फंड दे विचों जिहड़ा आ वह यूज़ करो, लेकिन लुधियाणे के लोग जिहड़े हैगे करोना दे नाल मर रहे आ उन्हां लोगों नूं जिहड़ा आ वह वेंटीलेटर की राहत जिहड़ी आ वह दिओ और उहदे करके इन्होंने जदों उत्थे खड़े सी और एस एच ओ डिवीजन नंबर 8 जिहड़े मौके ते सीगे और उहनां नाल तालमेल बना के साडे साथी गए, उन्हें एस एच ओ ने आप इह गल कही भई तुसीं पंज बंदे आयो पंजां तों वध ना आयो। जदों पंज बंदे एस एच ओ ने आप कहे तां साडे जिम्मेवार पंज साथी ही गए और सारा कुछ वीडियो दे विच लाइव हो रहा, पंज साथी हत्थ दे विच डोनेशन फड़ के उत्थे कह रहे आ और इन्हें नूं गल करदिआं करदिआं जिहड़े रवनीत बिट्टू दे गुंडे सीगे जिहड़े उहदे घर दे विचों बाहर निकले और इह वीडियो दे विच बणिआ 100 तों वध गुंडे जिहड़े आ उह बाहर निकले आउंदिआं ही पुलिस दी हाजरी दे विच जिथे पुलिस जिहड़ी हैगी एस एच ओ मौके ते आ उहदे मुलाज़म मौके ते आ आउंदिआं ही उहनां ने साडे साथियों नूं धक्के मारने शुरू कर दित्ते, साडे साथियों नाल मारकुट कीती और साडे साथी सनी कैंत और उहदे नाल होर साथियों की पगड़ी जिहड़ी आ उतार दित्ती उहदे कपड़े पाड़ दित्ते और ये जिहड़ी चीज़ आ ये सारी लाइव हुई है और सारी मीडिया दे विच भी आई है और साडे साथियों की जिहड़ी पग आ सड़क दे विचों चक के बाद चो उत्थे एक आदमी ने फड़ाई है और उस तो बाद विच साडे साथी रोश वजों कमिश्नर दफ्तर के बाहर बैठे, कमिश्नर दफ्तर के बाहर इस करके बैठे थे पुलिस की हाजरी च कांग्रेस ने गुंडागर्दी की है, कांग्रेस ने जिहड़े गुंडे पाले हो उन्होंने गुंडिया ने पुलिस की हाजरी के गुंडागर्दी की और पुलिस उन्नी देर तक खड़ी रही जिन्नी देर तक उन्होंने तसली दे नाल साडे साथियों के उत्ते जिहड़ा आ वह हमला नहीं किया। उस तो बाद पुलिस ने उन्होंने कहा भी चलो पिछे हट जाओ कह के रवनीत बिट्टू के घर के अंदर दोबारा उन्होंने वाड़ के बाहरों गेट बंद कर दिता
ਇਹਦਾ ਮਤਲਬ ਪੁਲਿਸ ਜਿਹੜੀ ਆ ਉਹ ਗੁੰਡਿਆਂ ਦਾ ਸਾਥ ਦੇ ਰਹੀ ਸੀ ਔਰ ਉਹਦੇ ਰੋਸ ਵਜੋਂ ਕਮਿਸ਼ਨਰ ਆਫ ਪੁਲਿਸ ਜਿਹੜਾ ਲੁਧਿਆਣਾ ਉਹਦੇ ਦਫ਼ਤਰ ਦੇ ਬਾਹਰ ਸਾਡੇ ਸਾਥੀਆਂ ਨੇ ਧਰਨਾ ਲਗਾਇਆ ਔਰ ਜਦੋਂ ਧਰਨਾ ਲਗਾਇਆ ਤਾਂ ਉਸ ਤੋਂ ਬਾਅਦ ਵਿੱਚ ਪੁਲਿਸ ਜਿਹੜੀ ਆ ਉਹ ਹਰਕਤ ਦੇ ਵਿੱਚ ਆਈ ਹਰਕਤ ਦੇ ਵਿੱਚ ਕੀ ਆਈ ਕਿ ਪੁਲਿਸ ਨੇ ਇੱਕ ਘਿਨੌਣੀ ਹਰਕਤ ਕੀਤੀ ਘਿਨੌਣੀ ਹਰਕਤ ਕੀ ਕਿ ਪੁਲਿਸ ਜਿਹੜੀ ਆ ਕੱਠਪੁਤਲੀ ਬਣ ਗਈ ਪੰਜਾਬ ਸਰਕਾਰ ਦੀ ਇਹਨਾਂ ਗੁੰਡਾਗਰਦੀ ਕਰਨ ਵਾਲੇ ਲੋਕਾਂ ਦੀ ਕੱਠਪੁਤਲੀ ਬਣ ਗਈ ਔਰ ਪੁਲਿਸ ਨੇ 323 ਔਰ ਨਾਲ 506 ਔਰ ਨਾਲ ਉਹਦੇ 188 ਲਗਾ ਕੇ ਸਾਡੇ ਸਾਥੀਆਂ ਦੇ ਉੱਤੇ ਪਰਚਾ ਦਿੱਤਾ ਵੀ ਇਹਨਾਂ ਨੇ ਜਿਹੜਾ ਲੋਕਡਾਊਨ ਦੀ ਉਲੰਘਣਾ ਕੀਤੀ ਆ ਔਰ ਇਹਨਾਂ ਨੇ ਕੋਈ ਭੱਦੀ ਸ਼ਬਦਾਵਲੀ ਵਰਤੀ ਹੈ ਇਹ ਜਿਹੜਾ ਪਰਚਾ ਆ ਉਹ ਸਨੀ ਕੈਂਤ ਔਰ ਸਾਡੇ ਬਾਕੀ ਸਾਥੀਆਂ ਦੇ ਚੌਂ ਦੇ ਉੱਤੇ ਉਹ ਪਰਚਾ ਦਿੱਤਾ ਲੇਕਿਨ ਜਿਹੜੇ ਗੁੰਡੇ ਰਵਨੀਤ ਬਿੱਟੂ ਦੇ ਘਰ ਦੇ ਵਿੱਚੋਂ ਬਾਹਰ ਆਏ ਸੀ 100 ਤੋਂ ਵੱਧ ਉਹਨਾਂ ਦੇ ਉੱਤੇ ਜਿਹੜਾ ਸਿਰਫ 323 ਦਾ ਚਾਰਜ ਲਗਾਇਆ ਜਿਹਦੀ ਰਫਟ ਦਰਜ ਹੁੰਦੀ ਆ ਪਰਚਾ ਦਰਜ ਨਹੀਂ ਹੁੰਦਾ ਇਹਦਾ ਮਤਲਬ ਇਹ ਆ ਕਿ ਪੁਲਿਸ ਜਿਹੜੀ ਹੈ ਉਹਨਾਂ ਗੁੰਡਿਆਂ ਦਾ ਸਾਥ ਦੇ ਰਹੀ ਹੈ ਪੁਲਿਸ ਵੀ ਗੁੰਡਾਗਰਦੀ ਕਰ ਰਹੀ ਹੈ ਔਰ ਪੁਲਿਸ ਉਹਨਾਂ ਦੇ ਹੱਥ ਠੋਕੇ ਬਣੇ ਹੋਏ ਆ ਇਸ ਕਰਕੇ ਅਸੀਂ ਅੱਜ ਜਿਹੜਾ ਆ ਰੋਸ ਵਜੋਂ ਪੰਜਾਬ ਪੁਲਿਸ ਦੇ ਨਾਲ ਨਾਲ ਜਿਹੜਾ ਕੈਪਟਨ ਅਮਰਿੰਦਰ ਸਿੰਘ ਜਿਹਦੀ ਰਹਿਨਮਾਈ ਦੇ ਹੇਠ ਇਹ ਕਾਂਗਰਸ ਦੇ ਗੁੰਡੇ ਕੰਮ ਕਰ ਰਹੇ ਆ ਔਰ ਨਾਲ ਰਵਨੀਤ ਬਿੱਟੂ ਉਹਦੇ ਆ ਅਤੇ ਔਰ ਨਾਲ ਹੀ DG ਪੰਜਾਬ ਦਾ ਜਿਹੜਾ ਅਸੀਂ ਇਹ ਪੁਤਲਾ ਫੂਕ ਲਏ ਹਾਂ ਔਰ ਇਹ ਪੁਤਲਾ ਫੂਕ ਕੇ ਕੱਲ੍ਹ ਅਸੀਂ ਜਿਹੜਾ ਹੈਗਾ ਔਰ ਜ਼ਿੰਮੇਵਾਰ ਸਾਰੇ ਸਾਥੀ ਜਿੰਨੇ ਵੀ ਹੈਗੇ ਆ ਅਸੀਂ ਵੱਡੀ ਗਿਣਤੀ ਦੇ ਵਿੱਚ ਕਮਿਸ਼ਨਰ ਆਫ ਪੁਲਿਸ ਲੁਧਿਆਣਾ ਦਾ ਜਿਹੜਾ ਕੱਲ੍ਹ ਦਾ ਅਸੀਂ ਘਰਾਓ ਰੱਖਿਆ ਅਸੀਂ ਕੱਲ੍ਹ ਉੱਥੇ ਵੀ ਜਾਵਾਂਗੇ ਉੱਥੇ ਜਾ ਕੇ ਉਸ ਕਮਿਸ਼ਨਰ ਨੂੰ ਆਪਣੀ ਜ਼ਿੰਮੇਵਾਰੀ ਦਾ ਅਹਿਸਾਸ ਕਰਾਉਣ ਵਾਸਤੇ ਕਿਉਂਕਿ ਇਹ ਦਬਕੇ ਮਾਰਦੇ ਆ ਕਿ ਯਾਰ ਜੇ ਤੁਸੀਂ ਬੋਲੇ ਤਾਂ ਤੁਹਾਡੇ 'ਤੇ ਪਰਚਾ ਦਰਜ ਕਰ ਦਿਆਂਗੇ ਔਰ ਮੈਂ ਅੱਜ ਇੱਕ ਹੋਰ ਦਰਖਾਸਤ ਮੈਂ ਤੁਹਾਡੀ ਜਾਣਕਾਰੀ 'ਚ ਦੇ ਦਿਆਂ ਕਿ 29 ਤਰੀਕ ਨੂੰ ਦਰਖਾਸਤ ਦਿੱਤੀ ਸੀਗੀ ਕਿਉਂਕਿ 24 ਜੂਨ ਨੂੰ ਇਹਨਾਂ ਨੇ ਸਾਡੇ 'ਤੇ ਪਰਚਾ ਦਰਜ ਕੀਤਾ ਸੀ ਮੇਰੇ ਔਰ ਨਾਲ ਸਾਡੇ ਸਤਿਕਾਰਯੋਗ ਪਾਰਟੀ ਦੇ ਕੌਮੀ ਪ੍ਰਧਾਨ ਸਿਮਰਜੀਤ ਸਿੰਘ ਬੈਂਸ ਔਰ ਸਾਡੇ ਸਤਿਕਾਰਯੋਗ ਸਰਪ੍ਰਸਤ ਜਥੇਦਾਰ ਬਲਵਿੰਦਰ ਸਿੰਘ ਬੈਂਸ ਔਰ ਨਾਲ ਸਾਡੇ ਹੋਰ ਅਣਪਛਾਤੇ ਲੋਕਾਂ ਦੇ ਉੱਤੇ ਇਹਨਾਂ ਨੇ ਪਰਚਾ ਦਰਜ ਕੀਤਾ ਸੀ ਵੀ ਕਾਹਦਾ ਕਿ ਅਸੀਂ ਲੋਕਡਾਊਨ ਦੀਆਂ ਧੱਜੀਆਂ ਉਡਾਈਆਂ ਮਾਸਕ ਦਾ ਜਿਹੜਾ ਆ ਉਹ ਅਸੀਂ ਇਸਤੇਮਾਲ ਨਹੀਂ ਕੀਤਾ ਜਾਂ ਹੋਰ ਕੋਈ ਜਿਹੜੀਆਂ 188-51 ਵਗੈਰਾ ਦੇ ਵਿੱਚ ਇਹਨਾਂ ਨੇ ਸਾਡੇ 'ਤੇ ਪਰਚਾ ਦਰਜ ਕੀਤਾ ਸੀ ਔਰ ਅਸੀਂ 24 ਤੋਂ ਬਾਅਦ ਅਸੀਂ ਜਿਹੜੇ ਇੱਥੋਂ ਦਾ MLA ਹੈ ਮਾਨਯੋਗ ਬਲਵਿੰਦਰ ਸਿੰਘ ਧਾਲੀਵਾਲ ਔਰ ਨਾਲ ਉਹਦੇ ਗੁਰਜੀਤਪਾਲ ਬਾਲੀਆ ਜਿਹੜੇ ਦੋ ਸਾਡੇ ਪਹਿਚਾਣ 'ਚ ਆਏ ਬਾਕੀ ਅਣਪਛਾਤੇ ਸੀਗੇ ਅਸੀਂ ਇਹਨਾਂ ਦੀਆਂ ਲੋਕਡਾਊਨ ਦੀਆਂ 2 ਮਹੀਨੇ ਦੀਆਂ ਜਿਹੜੀਆਂ ਵੀਡੀਓਜ਼ ਇਹਨਾਂ ਦੀਆਂ ਫੋਟੋਗ੍ਰਾਫਸ ਅਸੀਂ ਸਾਰੀਆਂ ਇਕੱਠੀਆਂ ਕਰਕੇ 29 ਜੂਨ ਨੂੰ ਐਪਲੀਕੇਸ਼ਨ ਦਿੱਤੀ ਮਾਨਯੋਗ SP ਸਾਹਿਬ ਨੂੰ ਔਰ ਉਹ ਜਿਹੜੀ ਐਪਲੀਕੇਸ਼ਨ ਸੀ ਉਹ ਐਪਲੀਕੇਸ਼ਨ ਅੱਜ ਤੱਕ ਉਸ ਐਪਲੀਕੇਸ਼ਨ ਦੇ ਉੱਤੇ ਕੋਈ ਕਾਰਵਾਈ ਨਹੀਂ ਹੋਈ ਕੋਈ ਕਾਰਵਾਈ ਨਹੀਂ ਹੋਈ ਕਾਨੂੰਨ ਸਾਰਿਆਂ ਲਈ ਇੱਕੋ ਹੀ ਹੈ ਸਾਡੇ 'ਤੇ ਪਰਚਾ ਦੇਣ ਲੱਗੇ 3 ਮਿੰਟ ਨਹੀਂ ਲਾਉਂਦੇ ਇਹ ਉਹਨਾਂ 'ਤੇ ਪਰਚਾ ਜਿਹੜਾ ਆ 3 ਮਹੀਨਿਆਂ 'ਚ ਵੀ ਨਹੀਂ ਹੁੰਦਾ ਔਰ ਦੂਸਰੀ ਗੱਲ ਅੱਜ ਅਸੀਂ ਇੱਕ ਦਰਖਾਸਤ ਅੱਜ ਫਿਰ ਦੇਣ ਆਏ ਹਾਂ ਬਲਵਿੰਦਰ ਸਿੰਘ ਧਾਲੀਵਾਲ ਦੇ ਬਰਖਿਲਾਫ SP ਸਾਹਿਬ ਨੂੰ ਦੇਵਾਂਗੇ ਨੰਬਰੀ ਦਰਖਾਸਤ ਦੇਵਾਂਗੇ ਔਰ ਨਾਲ ਪ੍ਰੂਫ ਵੀ ਲਗਾ ਰਹੇ ਹਾਂ ਆ ਤੁਹਾਡੇ ਸਾਹਮਣੇ ਮੈਂ ਮੀਡੀਆ ਦੇ ਵਿੱਚ ਇਹ ਜਿਹੜੀ ਆਹ ਜਿਹੜੀ ਫੋਟੋ ਹੈ ਇਹ ਫੋਟੋ 29 ਜੂਨ ਦੀ ਹੈ ਜਿਸ ਦਿਨ ਅਸੀਂ ਇੱਕ ਐਪਲੀਕੇਸ਼ਨ ਦਿੱਤੀ ਸੀ ਉਸੇ ਦਿਨ ਬਲਵਿੰਦਰ ਸਿੰਘ ਧਾਲੀਵਾਲ ਔਰ ਉਹਦੇ ਆ ਜਿਹੜੇ ਸਾਥੀ ਹੈ ਇਹਨਾਂ ਨੇ SDM ਦਫ਼ਤਰ ਦੇ ਬਾਹਰ ਧਰਨਾ ਲਗਾਇਆ ਔਰ ਉਸ ਧਰਨੇ ਦੀਆਂ ਫੋਟੋਆਂ ਆ ਆਹ ਦੇਖੋ ਮੇਰਾ ਖਿਆਲ 200 ਤੋਂ ਵੱਧ ਲੋਕ ਜਿਹੜੇ ਆ ਇਸ ਧਰਨੇ ਦੀ ਫੋਟੋ ਦੇ ਵਿੱਚ ਦਿਖਾਈ ਦੇ ਰਹੇ ਆ 200 ਤੋਂ ਵੱਧ ਆਹ 200 ਤੋਂ ਵੱਧ ਇਹ ਲੋਕਡਾਊਨ ਦੀਆਂ ਧੱਜੀਆਂ ਨਹੀਂ ਹੈ ਇਹ ਜਿਹੜੀ ਆ ਫੋਟੋ ਅਸੀਂ ਨਾਲ ਲਗਾਈ 29 ਜੂਨ ਦੀ ਆਫਿਸ਼ੀਅਲ ਪੇਜ 'ਤੇ ਵੀ ਹੈਗੀ ਆ ਉੱਥੋਂ ਦੀਆਂ ਤੁਸੀਂ ਅਖਬਾਰਾਂ ਵੀ ਦੇਖ ਸਕਦੇ ਹੋ ਉਸ ਦਿਨ ਦੀ ਨਿਊਜ਼ ਵੀ ਦੇਖ ਸਕਦੇ ਹੋ 29 ਜੂਨ ਦੀ ਇਹ ਫੋਟੋ ਹੈ ਔਰ ਆਹ ਫੋਟੋ ਜਿਹੜੀ ਹੈਗੀ ਆ ਦੱਸੋ ਇੱਥੇ ਸੋਸ਼ਲ ਡਿਸਟੈਂਸਿੰਗ ਕਿੱਥੇ ਆ ਮੋਢੇ ਨਾਲ ਮੋਢਾ ਟੱਚ ਕਰ ਰਿਹਾ ਮੋਢੇ ਨਾਲ ਮੋਢਾ ਮਤ ਸਮਝਣ ਅਸੀਂ ਨੰਬਰੀ ਦਰਖਾਸਤ ਪਹਿਲਾਂ ਵੀ ਨੰਬਰੀ ਦਰਖਾਸਤ ਹੈ ਸਾਡੇ ਕੋਲ ਅੱਜ ਵੀ ਅਸੀਂ ਨੰਬਰ ਲਵਾ ਕੇ ਲੈ ਕੇ ਆਉਣਾ ਅੱਜ ਵੀ ਨੰਬਰ ਲਵਾ ਕੇ ਲੈ ਕੇ ਆਉਣਾ ਇਹ ਮਤ ਸੋਚਣ ਕਿ ਐਪਲੀਕੇਸ਼ਨਾਂ ਤੋਂ ਬਾਅਦ ਅਸੀਂ ਇਹਨਾਂ ਦੀ ਪੈਰਵਾਈ ਨਹੀਂ ਕਰਨੀ ਇਹ ਸਾਨੂੰ ਦੱਸਣ ਅਸੀਂ ਲਿਖਤੀ ਐਪਲੀਕੇਸ਼ਨ ਦੇ ਰਹੇ ਹਾਂ ਇਹ ਸਾਨੂੰ ਦੱਸਣ ਵੀ ਲਿਖਤੀ ਇਸ ਚੀਜ਼ ਦਾ ਜਵਾਬ ਇਹਨਾਂ ਦੇ ਕੋਲ ਕੀ ਆ ਸਾਨੂੰ ਵੀ ਫੋਟੋਆਂ ਦੇਖ ਕੇ ਮੇਰੇ 'ਤੇ ਇਹਨਾਂ ਨੇ ਪਰਚਾ ਦਰਜ ਕਰਾਇਆ ਮਾਨਯੋਗ ADC ਸਾਹਿਬ ਦੇ ਜਿੱਦਣ ਅਸੀਂ ਕੂੜੇ ਦਾ ਢੇਰ ਓਂਕਾਰ ਨਗਰ ਵਾਲਾ ਚੁਕਵਾਉਣ ਵਾਸਤੇ ਇੱਕ ਮੰਗ ਪੱਤਰ ਦੇਣ ਵਾਸਤੇ ਗਏ ਜਿਸ ਦਿਨ SDM ADC ਸਾਹਿਬ ਨੇ ਇਹ ਗੱਲ ਕਹਿਤੀ ਕਿ ਮੈਂ ਮੰਗ ਪੱਤਰ ਨਹੀਂ ਲੈਣਾ ਅਸੀਂ ਉਦਣ ਕਿਹਾ ਸੀ ਵੀ ਤੁਸੀਂ ਪਬਲਿਕ ਸਰਵੈਂਟ ਹੋ ਅਸੀਂ ਪਬਲਿਕ ਹਾਂ ਸਾਡੇ ਘਰਾਂ ਦੇ ਵਿੱਚ ਜਿਹੜਾ ਸਾਡੇ ਜੇਬਾਂ ਦੇ ਵਿੱਚੋਂ ਜਿਹੜਾ ਟੈਕਸ ਕੱਟ ਹੁੰਦਾ ਉਹਦੇ ਨਾਲ ਤੁਹਾਡੇ ਘਰਾਂ ਦਾ ਚੁੱਲ੍ਹਾ ਗਰਮ ਹੁੰਦਾ ਇਸ ਕਰਕੇ ਤੁਸੀਂ ਸਾਡੇ ਲਈ ਜਵਾਬ ਦਿਓ ਤੁਸੀਂ ਨਹੀਂ ਇਹ ਗੱਲ ਕਹਿ ਸਕਦੇ ਕਿ ਮੈਂ ਮੰਗ ਪੱਤਰ ਨਹੀਂ ਲੈਣਾ ਅਸੀਂ ਉਸ ਮੰਗ ਪੱਤਰ ਦੇਣ ਵਾਸਤੇ ਜਦੋਂ 5 ਮਿੰਟ ਉਹਦੇ ਦਰਵਾਜ਼ੇ ਦੇ ਬਾਹਰ ਬੈਠੇ ਤਾਂ ਇਹਨਾਂ ਨੇ ਆਪਣੇ ਸੇਵਾਦਾਰ ਦੇ ਕੋਲੋਂ ਬਿਆਨ ਦਵਾ ਕੇ ਮੇਰੇ 'ਤੇ ਪਰਚਾ ਦਰਜ ਕਰਾਇਆ ਨਾਲ ਮੇਰੇ ਸਾਥੀਆਂ ਦੇ ਪਰਚਾ ਦਾ ਅਸੀਂ ਉਸ ਦਿਨ ਟੋਟਲ 6 ਬੰਦੇ ਸੀ ਅਸੀਂ ਉਸ ਦਿਨ ਔਰ ਇਹਨਾਂ ਨੇ ਪਰਚਾ ਦਰਜ ਕੀਤਾ 9 ਬੰਦਿਆਂ 'ਤੇ
और मैं जो पूछा भी ये नौ बंद परचा दर्ज हो गया, फोटो च नौ सी, मैं कहा नौ तो दो तो वे मुलाजम से ए डी सी दफ्तर के, फिर असी उन्होंने नाम तुम दस दें उन्होंने बाई नेम कर दौ तुम जान पछाते किए। इन्होंने इन्ना धक्का जोड़ा आ, इन्ना धक्का तो बाबर के जमाने नहीं हों, बाबर के राज भाग के इन्ना धक्का नहीं हों जिन्ना कैप्टन के राज होया। तो इस करके कैप्टन साहब जोड़े आना ने एक गुंडागर्दी वाली राज भाग में जोड़ा आ नवें लीह पाई है, इन्होंने बदला खोरू राजनीति जी है ना वो कदे भी सूबे नू देश नू अगे नहीं लैके जा सकती। ये बदला खोरू राजनीति जी कैप्टन साहब नू बंद करनी चाहिए आ, अपने अफसर से लगाम कसनी चाहिए आ, अपने गुंडियां लगाम कसनी चाहिए आ, ता कि सूबा जोड़ा तरक्की कर सके। इन हालात के सूबा तरक्की नहीं कर सकता। तो अज असी जोड़ा है ये पांच साथी जोड़े जिम्मेवार असी आए हाँ, पंजे साथी जोड़े आ असी आ पुतला फूकांगे पंजाब सरकार का ना जोड़ा आ डी सी पंजाब का और नाल ही जोड़ा रवनीत बिट्टू जोड़ा मैंबर ऑफ पार्लीमेंट है वह असी इतने पुतला फूकांगे। उस तो बाद असी एस पी साहब फगवाड़ा नूं ये दरखास्त देवांगे जिहड़ी नंबरी दरखास्त होएगी, इत्थे वो सानूं की जवाब दिंदे आ इहदे बारे भी जोड़ा हैगा वो असी तुहानूं जोड़ा रिप्लाई करांगे। तो मैं साथियों नूं बेनती करांगा वी पंज जिम्मेवार साथी असी खड़े हाँ और पंजे साथी असी जाके जोड़ा आ ये पुतला फूक के आने। ब्यूरो रिपोर्ट पब्लिक टाइम्स। वधेरे जानकारी लई सबसक्राइब करो साडा यूट्यूब चैनल पब्लिक टाइम्स अते नोटिफिकेशन लई बेल आइकन ते क्लिक करना ना भुलो।